ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਮਨਦੀਪ ਪਲੰਬਰ ਅੰਮ੍ਰਿਤਸਰ ਤੋਂ। ਅੱਜ ਅਸੀਂ ਲੀਕੇਜ ਚੈੱਕ ਕਰਨ ਆਏ ਸੀ ਖੇਮਕਰਨ ਦੇ ਵਿੱਚ। ਇੱਥੇ ਜਿਹੜੀ ਪ੍ਰੋਬਲਮ ਆ ਰਹੀ ਸੀ, ਕੋਠੀ ਦੇ ਵਿੱਚ ਬਹੁਤ ਜ਼ਿਆਦਾ ਕ੍ਰੈਕਸ ਆ ਰਹੇ ਸੀ। ਕਸਟਮਰ ਬਹੁਤ ਪਰੇਸ਼ਾਨ ਸੀ। ਇਹਨਾਂ ਨੇ ਕੀਤਾ ਸਾਡੇ ਨਾਲ ਕੰਟੈਕਟ। ਸਾਰੀ ਕੋਠੀ ਦੀ ਸਰਚ ਕਰਨ ਤੋਂ ਬਾਅਦ ਸਾਨੂੰ ਇੱਕ ਪਾਈਪ ਬ੍ਰੇਕ ਮਿਲ ਗਈ ਇਹਨਾਂ ਦੀ ਓਪਨ ਏਰੀਆ ਦੇ ਵਿੱਚ। ਤੁਸੀਂ ਵੀ ਦੇਖਣਾ ਕਿੰਨੀ ਜ਼ਿਆਦਾ ਲੀਕੇਜ ਸੀ, ਜਿਹਦੇ ਕਰਕੇ ਸਾਰੀ ਪ੍ਰੋਬਲਮ ਆ ਰਹੀ ਸੀ। ਅਗਰ ਤੁਹਾਡੇ ਘਰ 'ਚ ਇੱਦਾਂ ਦੀ ਸੇਮ ਪ੍ਰੋਬਲਮ ਆਉਂਦੀ ਹੈ, ਸਾਡੇ ਨਾਲ ਜ਼ਰੂਰ ਕੰਟੈਕਟ ਕਰੋ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਤਾਂ ਜੋ ਜਿਸ ਨੂੰ ਲੋੜ ਹੈ ਉਹ ਸਾਡੇ ਨਾਲ ਕੰਟੈਕਟ ਕਰ ਸਕੇ ਜੀ। ਧੰਨਵਾਦ ਜੀ। ਲੀਕੇਜ ਹੈਗੀ ਤੁਹਾਡੀ ਬਹਿਣ ਦੀਆਂ ਕੰਨਾਂ ਆਵਾਜ਼ ਆਉਂਦੀ ਨਾ ਅੰਦਰੋਂ ਖੋਲਾਂਗੇ ਪਹਿਲਾਂ ਪੈਪ ਅੰਦਰ। ਠੀਕ ਹੈ। ਆਹੋ ਮੈਨੂੰ ਇੱਥੇ ਆਵਾਜ਼ ਆਉਂਦੀ, ਤੂੰ ਤਾਂ ਕਹਿੰਦਾ ਇੱਥੋਂ ਆ ਗਈ ਆਵਾਜ਼। ਆ ਚੱਲਦਾ ਹੈ ਪਾਣੀ ਬਹੁਤ ਸਪੀਡ ਨਾਲ ਚੱਲਦਾ ਹੈ। ਕਰ ਲਓ ਆਪਣੇ ਆਵਾਜ਼ ਤਾਂ ਆਉਂਦੀ, ਤੁਹਾਨੂੰ ਕਿਹਾ ਆਵਾਜ਼ ਆਉਂਦੀ ਸੀ। ਠੀਕ ਹੈ, ਓਕੇ ਓਕੇ। ਉਹ ਕੰਬਲ ਪਰੇ ਕਰੋ ਯਾਰ, ਉਹ ਪਰੇ ਕਰੋ।